ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈੱਲ ਆਈਕਨ ਉੱਤੇ ਵੀ ਕਲਿੱਕ ਕਰੋ ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ। ਤਾਂ ਦੋਸਤੋ ਜਾਣਦੇ ਹਾਂ ਇੱਕ ਬੇਹਦ ਹੀ ਖਾਸ ਜਾਣਕਾਰੀ ਦੇ ਬਾਰੇ ਦੇ ਵਿੱਚ ਜੋ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤਾਂ ਦੋਸਤੋ ਅੱਜ ਆਪਾਂ ਭੁੰਨੇ ਹੋਏ ਲੌਂਗ ਨੂੰ ਖਾਣ ਦੇ ਫਾਇਦੇ ਜਾਣਾਂਗੇ। ਸਭ ਤੋਂ ਪਹਿਲਾਂ ਤਾਂ ਇਹ ਆਪਾਂ ਨੂੰ ਐਸੀਡਿਟੀ ਤੋਂ ਰਾਹਤ ਦਿਵਾਉਂਦੇ ਹਨ। ਖਾਣਾ ਖਾਣ ਤੋਂ ਬਾਅਦ ਇੱਕ ਭੁੰਨੀ ਹੋਈ ਲੌਂਗ ਚਬਾਉਣ ਤੋਂ ਬਾਅਦ ਐਸੀਡਿਟੀ ਅਤੇ ਸੀਨੇ ਦੀ ਜਲਨ ਤੋਂ ਰਾਹਤ ਮਿਲਦੀ ਹੈ। ਇਹ ਬਹੁਤ ਹੀ ਚੰਗਾ ਪ੍ਰਯੋਗ ਹੈ। ਇਸ ਦੇ ਇਲਾਵਾ ਜੇ ਕਿਸੇ ਨੂੰ ਸੁੱਕੀ ਖਾਂਸੀ ਜਾਂ ਫਿਰ ਕਫ ਹੋਵੇ ਤਾਂ ਦੋ ਲੌਂਗਾਂ ਨੂੰ ਭੁੰਨ ਕੇ ਮੂੰਹ ਦੇ ਵਿੱਚ ਰੱਖ ਲੈਣਾ ਚਾਹੀਦਾ ਹੈ। ਇਸ ਦੇ ਨਾਲ ਸੁੱਕੀ ਖਾਂਸੀ, ਗਲੇ ਦੀ ਸੋਜ ਅਤੇ ਕਫ ਦੇ ਵਿੱਚ ਰਾਹਤ ਮਿਲਦੀ ਹੈ। ਇਸ ਦੇ ਇਲਾਵਾ ਜੇ ਕਿਸੇ ਦੇ ਦੰਦਾਂ ਦੇ ਵਿੱਚ ਦਰਦ ਹੋ ਰਿਹਾ ਹੋਵੇ, ਦੰਦਾਂ ਦੇ ਵਿੱਚ ਦਰਦ ਹੋਣ 'ਤੇ ਇੱਕ ਲੌਂਗ ਨੂੰ ਭੁੰਨ ਕੇ ਦੰਦਾਂ ਦੇ ਥੱਲੇ ਰੱਖ ਲਵੋ ਅਤੇ ਉਸ ਲੌਂਗ ਨੂੰ ਹਲਕਾ ਹਲਕਾ ਚਬਾਓ, ਤੁਹਾਡਾ ਦੰਦਾਂ ਦਾ ਦਰਦ ਦੂਰ ਹੋ ਜਾਵੇਗਾ। ਤਾਂ ਦੋਸਤੋ ਤੁਸੀਂ ਇਹ ਖਾਸ ਕਰਕੇ ਦੇਖਿਆ ਹੋਵੇਗਾ ਕਿ ਜਦੋਂ ਲੋਕ ਸਫ਼ਰ ਦੇ ਵਿੱਚ ਜਾਂਦੇ ਹਨ ਤਾਂ ਉਹਨਾਂ ਨੂੰ ਉਲਟੀਆਂ ਆਉਣ ਲੱਗ ਜਾਂਦੀਆਂ ਹਨ, ਉਹਨਾਂ ਦਾ ਜੀ ਮਚਲਾਉਣ ਲੱਗ ਜਾਂਦਾ ਹੈ। ਇਸ ਲਈ ਦੋਸਤੋ ਸਫ਼ਰ ਦੇ ਦੌਰਾਨ ਜਾਂ ਫਿਰ ਵੈਸੇ ਹੀ ਤੁਹਾਨੂੰ ਉਲਟੀਆਂ ਲੱਗੀਆਂ ਹਨ ਜਾਂ ਫਿਰ ਤੁਹਾਡਾ ਜੀ ਮਚਲਾਉਂਦਾ ਹੈ ਤਾਂ ਭੁੰਨੀ ਹੋਈ ਇੱਕ ਲੌਂਗ ਨੂੰ ਚਬਾਓ। ਇਸ ਦੇ ਨਾਲ ਤੁਹਾਨੂੰ ਰਾਹਤ ਮਿਲ ਜਾਵੇਗੀ, ਤੁਹਾਨੂੰ ਉਲਟੀ ਨਹੀਂ ਆਏਗੀ। ਇਸ ਦੇ ਇਲਾਵਾ ਤੁਹਾਨੂੰ ਜੇ ਇਨਡਾਈਜੇਸ਼ਨ ਜਾਂ ਫਿਰ ਗੈਸ ਦੀ ਪ੍ਰੋਬਲਮ ਹੈ ਤਾਂ ਭੁੰਨੀ ਹੋਈ ਲੌਂਗ ਨੂੰ ਇੱਕ ਚੁਟਕੀ ਕਾਲੇ ਨਮਕ ਦੇ ਨਾਲ ਖਾਓ। ਇਸ ਦੇ ਨਾਲ ਗੈਸ ਅਤੇ ਇਨਡਾਈਜੇਸ਼ਨ ਤੋਂ ਰਾਹਤ ਮਿਲਦੀ ਹੈ, ਯਾਨੀ ਕਿ ਤੁਹਾਡੇ ਪੇਟ ਦੇ ਵਿੱਚ ਗੈਸ ਵੀ ਨਹੀਂ ਬਣੇਗੀ ਅਤੇ ਖਾਣਾ ਚੰਗੇ ਤਰ੍ਹਾਂ ਨਾਲ ਹਜ਼ਮ ਹੋਵੇਗਾ। ਇਸ ਤੋਂ ਬਾਅਦ ਮੂੰਹ ਦੀ ਬਦਬੂ ਦੇ ਲਈ ਭੁੰਨੀ ਹੋਈ ਲੌਂਗ ਚਬਾਉਣ ਦੇ ਨਾਲ ਮੂੰਹ ਦੇ ਵਿੱਚ ਬਦਬੂ ਪੈਦਾ ਕਰਨ ਵਾਲੇ ਬੈਕਟੀਰੀਆ ਖਤਮ ਹੋ ਜਾਂਦੇ ਹਨ ਅਤੇ ਬਦਬੂ ਦੂਰ ਹੋ ਜਾਂਦੀ ਹੈ। ਇਸ ਦੇ ਇਲਾਵਾ ਜੇ ਤੁਸੀਂ ਸਿਰ ਦਰਦ ਤੋਂ ਪਰੇਸ਼ਾਨ ਹੋ ਤਾਂ ਦੋਸਤੋ ਲੌਂਗ ਦੇ ਵਿੱਚ ਐਂਟੀ ਇਨਫਲਾਮੈਂਟਰੀ ਤੱਤ ਹੁੰਦੇ ਹਨ। ਸਿਰ ਦਰਦ ਹੋਣ 'ਤੇ ਦੋ ਲੌਂਗਾਂ ਨੂੰ ਭੁੰਨ ਕੇ ਚਬਾਉਣਾ ਚਾਹੀਦਾ ਹੈ। ਇਸ ਦੇ ਨਾਲ ਕਾਫ਼ੀ ਜ਼ਿਆਦਾ ਰਾਹਤ ਪ੍ਰਾਪਤ ਹੁੰਦੀ ਹੈ। ਇਸ ਦੇ ਇਲਾਵਾ ਜੇ ਕਿਸੇ ਦੇ ਪੇਟ ਦੇ ਵਿੱਚ ਕੀੜੇ ਹਨ ਤਾਂ ਭੁੰਨੇ ਹੀ ਲੌਂਗ ਨੂੰ ਪੀਸ ਕੇ ਸ਼ਹਿਦ ਦੇ ਨਾਲ ਖਾਣ ਦੇ ਨਾਲ ਪੇਟ ਦੇ ਕੀੜੇ ਨਸ਼ਟ ਹੋ ਜਾਂਦੇ ਹਨ। ਇਸ ਤੋਂ ਬਾਅਦ ਹੈ ਸਾਈਨਸ ਤੋਂ ਆਰਾਮ। ਲੌਂਗ ਦੇ ਵਿੱਚ ਮੌਜੂਦ ਇਜਨੋਲ ਨੱਕ 'ਚੋਂ ਬਲਗਮ ਸਾਫ਼ ਕਰਕੇ ਗਰਮਾਹਟ ਦਿੰਦਾ ਹੈ। ਇਸ ਨਾਲ ਸਾਈਨਸ ਦੇ ਵਿੱਚ ਆਰਾਮ ਮਿਲਦਾ ਹੈ। ਅਤੇ ਦੋਸਤੋ ਇਹਨਾਂ ਪ੍ਰਯੋਗਾਂ ਦੇ ਦੁਆਰਾ ਯਾਨੀ ਕਿ ਭੁੰਨੀ ਹੋਈ ਲੌਂਗ ਦੇ ਇਸਤੇਮਾਲ ਦੇ ਨਾਲ ਤੁਸੀਂ ਇਹਨਾਂ ਬਿਮਾਰੀਆਂ ਤੋਂ ਨਿਜਾਤ ਪਾ ਸਕਦੇ ਹੋ ਅਤੇ ਆਪਣੇ ਸਰੀਰ ਨੂੰ ਨਿਰੋਗ ਬਣਾ ਸਕਦੇ ਹੋ। ਤਾਂ ਦੋਸਤੋ ਤੁਸੀਂ ਹੈਲਦੀ ਰਹੋ, ਇਹੀ ਮੈਂ ਚਾਹੁੰਦਾ ਹਾਂ। ਅਤੇ ਦੋਸਤੋ ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।